ਜੋ ਹੋਇਆ ਬਹੁਤ ਔਖੀ ਘਾਟੀ ਹੈ, ਹੁਕਮ ਮੰਨਣਾ, ਸੱਤ ਬਚਨ ਕਹਿਣਾ, ਉਹਦੇ ਉੱਤੇ ਚੱਲਣਾ। ਆਪਾਂ ਤਾਂ ਸਹੀ ਗੱਲ ਨੂੰ ਵੀ ਨਹੀਂ ਸਹੀ ਕਹਿੰਦੇ, ਉੱਥੇ ਸੱਤ ਬਚਨ ਨਹੀਂ ਕਹਿੰਦੇ, ਇੱਥੇ ਤਾਂ ਹਾਲੇ ਬੜੀਆਂ ਪਰਖਾਂ ਹੋਣੀਆਂ ਨੇ। ਕਹਿਣਗੇ ਅੱਧੀ ਰਾਤ ਨੂੰ ਕਹਿਣਗੇ ਅੰਮ੍ਰਿਤ ਵੇਲਾ, ਚਲੋ ਉਹ ਤਾਂ ਮੰਨ ਲਿਆ ਵੀ 12 ਵਜੇ ਨੂੰ ਅੰਮ੍ਰਿਤ ਵੇਲਾ ਕਹਿਤਾ, ਜਾਂ ਮੰਨ ਲੈਂਦੇ ਵੀ ਉਹਦਾ ਹਿੱਸਾ ਹੀ ਹੋ ਸਕਦਾ। ਇੱਕ ਦਿਨ ਕਹਿੰਦੇ ਇਹ ਦਿਨ ਚੜ੍ਹ ਗਿਆ ਭਾਈ, ਭਾਈ ਬਾਬਾ ਲਹਿਣਾ ਜੀ ਨੂੰ ਕਹਿੰਦੇ, ਅੱਧੀ ਰਾਤ ਨੂੰ ਕਹਿੰਦੇ ਦਿਨ ਚੜ੍ਹ ਗਿਆ, ਵਸਤਰ ਧੋ ਲਿਆ ਉਹ ਭਾਈ। ਹੁਣ ਕੌਣ ਮੰਨਦਾ ਇਹਨਾਂ ਗੱਲਾਂ ਨੂੰ? ਕੋਈ ਨਹੀਂ ਮੰਨਦਾ। ਅਗਲਾ ਅੱਧੀ ਰਾਤ ਹਾਲੇ ਤਾਂ ਸਾਰੇ ਕਹਿੰਦੇ ਅੱਧੀ ਰਾਤ ਹਾਲੇ ਤਾਂ, ਪਰ ਧੰਨ ਬਾਬਾ ਲਹਿਣਾ ਜੀ ਬਚਨ ਮੰਨ ਕੇ ਵਸਤਰ ਧੋਣ ਗਏ। ਜਦ ਆ ਉਸ ਵਕਤ ਸਾਧ ਸੰਗਤ ਉੱਥੇ ਦਿਨ ਚੜਿਆ ਹੋਇਆ, ਆਖੋ ਸਤਨਾਮ। ਕਿਉਂ ਦਿਨ ਰਾਤ ਕਿਹਦੇ ਹੁਕਮ ਚੱਲਦੇ ਨੇ? ਜਿਹਨੇ ਦਿਨ ਕਰਕੇ ਕੀਤੀ ਰਾਤ, ਉੱਥੇ ਕੱਪੜੇ ਧੋ ਵੀ ਲਏ, ਸੁਕਾ ਵੀ ਲਏ, ਤੈਅ ਵੀ ਮਾਰ ਲਏ, ਜਦੋਂ ਮਹਾਰਾਜ ਕੋਲ ਆਏ ਫਿਰ ਰਾਤ ਆ ਉੱਥੇ। ਇਹ ਨਹੀਂ ਸਮਝ ਲੱਗਦੀ, ਕਹਿੰਦੇ ਵੀ ਉੱਥੇ ਸੂਰਜ ਚੜਿਆ ਹੋਇਆ, ਇੱਥੇ ਰਾਤ ਹੈ। ਇਹ ਸਤਿਗੁਰੂ ਦੇ ਤਾਂ ਅਜੀਬ ਕੌਤਕ ਨੇ, ਜਿਹੜੇ ਅਸੀਂ ਆਮ ਇੱਕ ਮਾਮੂਲੀ ਜਿਹੇ ਜੀਵ ਬਹੁਤ ਸਾਰੀਆਂ ਚੀਜ਼ਾਂ ਸਮਝ ਨਹੀਂ ਸਕਦੇ। ਉਦੋਂ ਦੇ ਲੋਕ ਨਹੀਂ ਸਮਝ ਸਕੇ, ਉਦੋਂ ਲੋਕ ਬਹੁਤ ਸ਼ਰਧਾ ਵਾਲੇ ਸੀ, ਅੱਜ ਵਾਲਿਆਂ ਨੂੰ ਤਾਂ ਕੀ ਸਮਝਣਾ। ਅੱਜ ਵਾਲੇ ਤਾਂ ਦੇਖੇ ਜਮਾਂ ਹੀ ਨਿਸ਼ਰਧਕ ਹੋਏ ਫਿਰਦੇ ਨੇ, ਬਹੁਤ ਜ਼ਿਆਦਾ ਸ਼ਰਧਾ ਤੋੜੀ ਫਿਰਦੇ ਨੇ, ਪਰ ਸਤਿਗੁਰੂ ਜੀ ਟਿਕ ਕੇ ਬੈਠੇ ਨੇ। ਦੇਖੋ ਛਾਣਾ ਲੱਗ ਰਿਹਾ, ਕਿੰਨੇ ਕੁ ਛਾਂਟੇ ਜਾਂਦੇ ਨੇ, ਬਸ ਕੁਛ ਹੀ ਰਹਿ ਜਾਣੇ ਆ, ਛਾਣ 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 ਕੱਢ ਲੈਣੇ ਇੱਕ ਪਾਸੇ, ਬਾਕੀ ਸਾਰੇ ਕੂੜੇ ਵਾਂਗੂ ਰੋੜ ਦੇਣੇ। ਭਾਈ ਚਲੋ ਜੀ ਇੰਨੇ ਕੁ ਠੀਕ, ਇਹ ਪਾਸ ਹੋ ਗਏ। ਇਸ ਕਰਕੇ ਮਹਾਰਾਜ ਕਹਿੰਦੇ ਸੀ, ਦਸਵੇਂ ਪਾਤਸ਼ਾਹ ਨੇ ਇੱਕ ਵਾਰ ਕਿਹਾ, ਪਹਿਲੇ ਸਰੂਪ ਵਿੱਚ ਇੱਕ ਜਾਣਾ ਹੀ ਆਇਆ, ਅੱਗੇ ਦਸਵੇਂ 'ਚ 5 ਜਾਣੇ ਆਏ, ਫਿਰ ਹੁਣ ਚੁਣੇ ਨੇ, ਹੁਣ 40 ਨਿਕਲੇ ਨੇ ਬਸ। ਅਤੇ ਹੁਣ ਦੇਖੋ ਕਿੰਨੇ ਕੁ ਨਿਕਲਦੇ ਨੇ। ਇਸ ਕਰਕੇ ਮਹਾਰਾਜ